ਧਾਰਾਂ ਕੱਟਦੀ ਭਾਂਡੇ ਮਾਂਜਦੀ ਅਤੇ ਘਰ ਦਾ ਗੋਹਾ ਕੂੜਾ ਕਰਦੀ ਇਸ ਕੁੜੀ ਦਾ ਨਾਮ ਬਲਦੀਪ ਕੌਰ ਹੈ ਜੋ ਬਠਿੰਡਾ ਦੇ ਪਿੰਡ ਮਹਿਮਾ ਭਗਵਾਨਾਂ ਦੀ ਰਹਿਣ ਵਾਲੀ ਹੈ ਜਿਸ ਦਾ ਪਿਓ ਤੇ ਦਾਦਾ ਇਸ ਵੇਲੇ ਦਿੱਲੀ ਬਾਰਡਰ ਤੇ ਨਵੇਂ ਖੇਤੀਬਾੜੀ ਕਾਨੂੰਨਾਂ ਖਿਲਾਫ ਡਟੇ ਹੋਏ ਨੇ ਪਰ ਬਲਦੀਪ ਕੌਰ ਨੇ ਆਪਣੇ ਦਾਦਾ ਤੇ ਪਿਓ ਦੇ ਧਰਨੇ ਤੇ ਜਾਣ ਉਪਰੰਤ ਅਜਿਹਾ ਕੰਮ ਕੀਤਾ ਹੈ ਕਿ 25 ਪਿੰਡਾਂ 'ਚ ਇਸ 17 ਸਾਲ ਦੀ ਕੁੜੀ ਦੇ ਹੌਸਲੇ ਦੇ ਖੂਬ ਚਰਚੇ ਹੋ ਰਹੇ ਨੇ ਬਲਦੀਪ ਕੌਰ ਆਪਣੇ ਦਾਦਾ ਤੇ ਪਿਓ ਦੇ ਧਰਨੇ ਤੇ ਜਾਣ ਤੋਂ ਬਾਅਦ ਆਪਣੇ ਖੇਤਾਂ 'ਚ ਉਹਨਾਂ ਸਾਰੇ ਕੰਮਾਂ ਨੂੰ ਅੰਜਾਮ ਦਿੰਦੀ ਹੈ ਜੋ ਇਸਦਾ ਪਿਓ ਤੇ ਦਾਦਾ ਕਰਿਆ ਕਰਦੇ ਸਨ ਮੇਰਾ ਨਾਮ ਬਲਦੀਪ ਕੌਰ ਆ ਤੇ ਮੇਰੀ ਉਮਰ 17 ਸਾਲ ਆ ਮੇਰੇ ਪਰਿਵਾਰ ਵਿੱਚ 6 ਮੈਂਬਰ ਆ ਮੇਰੇ ਪਾਪਾ ਤੇ ਮੇਰੇ ਦਾਦਾ ਜੀ ਦਿੱਲੀ ਸੰਘਰਸ਼ ਵਿੱਚ ਗਏ ਹੋਏ ਨੇ ਤੇ ਅਸੀਂ 3 ਧੀਆਂ ਗਈਆਂ ਸਾਡੇ ਭਰਾ ਨਾ ਹੋਣ ਕਰਕੇ ਤੇ ਕੋਈ ਮੁੰਡਾ ਨਾ ਹੋਣ ਕਰਕੇ ਤੇ ਸਾਰੀ ਘਰ ਦੀ ਜ਼ਿੰਮੇਵਾਰੀ ਖੇਤ ਦੀ ਜ਼ਿੰਮੇਵਾਰੀ ਉਹ ਮੇਰੇ ਸਿਰ ਤੇ ਚੱਲ ਰਹੀ ਆ ਖੇਤ ਦਾ ਸਾਰਾ ਕੰਮ ਹੀ ਜਿਵੇਂ ਪਾਣੀ ਲਾਉਣਾ ਖੇਤੀ ਦੀ ਵਹਾਈ ਤੇ ਬਿਜਾਈ ਸਾਰਾ ਕੰਮ ਹੀ ਆਪ ਕਰਦੇ ਹਾਂ ਘਰੇ ਪਸ਼ੂਆਂ ਨੂੰ ਸਾਂਭਣ ਦਾ ਕੰਮ ਵੀ ਕਰ ਲੈਂਦੇ ਹਾਂ ਜਿਵੇਂ ਹੁਣ ਠੰਡ ਦਾ ਮੌਸਮ ਆ ਠੰਡ ਵਿੱਚ ਘਰੋਂ ਬਾਹਰ ਨਿਕਲਣਾ ਬਹੁਤ ਮੁਸ਼ਕਲ ਹੁੰਦਾ ਅਤੇ ਸਾਰੀਆਂ ਸਮੱਸਿਆਵਾਂ ਦਾ ਹੀ ਸਾਹਮਣਾ ਕਰਨਾ ਪੈਂਦਾ ਸਾਨੂੰ ਘਰਦਿਆਂ ਦੇ ਹੌਸਲੇ ਕਰਕੇ ਵੈਸੇ ਤਾਂ ਡਰ ਰਹਿੰਦਾ ਨਹੀਂ ਮਨ 'ਚ ਪਰ ਫਿਰ ਵੀ ਘਰਦਿਆਂ ਨੂੰ ਤਾਂ ਬੱਚਿਆਂ ਦਾ ਫਿਕਰ ਹੁੰਦਾ ਹੀ ਆ ਅਤੇ ਇਸ ਕਰਕੇ ਮੇਰੀ ਮੰਮਾ ਨਾਲ ਮੇਰੇ ਰਾਖੀ 'ਤੇ ਆਉਂਦੇ ਆ ਜਿਹੜੇ ਕੇਂਦਰ ਸਰਕਾਰ ਵੱਲੋਂ 3 ਕਾਲੇ ਕਾਨੂੰਨ ਪਾਸ ਕੀਤੇ ਗਏ ਆ ਅਸੀਂ ਉਹਨਾਂ ਨੂੰ ਰੱਦ ਕਰਾਉਣਾ ਚਾਹੁੰਦੇ ਹਾਂ ਜੋ ਕਿ ਸਾਡੀ ਇੱਕੋ ਇੱਕ ਬੇਨਤੀ ਹੈ ਸਰਕਾਰ ਨੂੰ ਵੀ ਜਿਹੜੇ 3 ਕਾਲੇ ਕਾਨੂੰਨ ਆ ਉਹਨਾਂ ਨੂੰ ਵਾਪਸ ਲਿਆ ਜਾਵੇ ਉਧਰ ਬਲਦੀਪ ਕੌਰ ਦੀ ਮਾਤਾ ਦਾ ਕਹਿਣਾ ਹੈ ਕਿ ਬੇਸ਼ੱਕ ਪੋਹ ਦੀਆਂ ਰਾਤਾਂ 'ਚ ਬੱਚਿਆਂ ਨੂੰ ਬਾਹਰ ਕੱਢਣਾ ਸੌਖਾ ਨਹੀਂ ਅਤੇ ਕਈ ਸਮੱਸਿਆਵਾਂ ਦਰਪੇਸ਼ ਆਉਂਦੀਆਂ ਨੇ ਪਰ ਕਿਉਂਕਿ ਖੇਤੀਬਾੜੀ ਕਾਨੂੰਨ ਵਾਪਸ ਕਰਾਉਣੇ ਵੀ ਜ਼ਰੂਰੀ ਨੇ ਇਸ ਲਈ ਧਰਨੇ ਤੇ ਬੈਠਣਾ ਵੀ ਜ਼ਰੂਰੀ ਹੈ ਸਾਡੇ 3 ਬੇਟੀਆਂ ਬੇਟੀਆਂ ਤੇ ਜਿਹੜੇ ਇਹਦੇ ਪਾਪਾ ਤੇ ਦਾਦਾ ਜੀ ਉੱਥੇ ਇਹਨਾਂ ਦੇ ਗਏ ਵੀ ਆ ਦਿੱਲੀ ਬੈਠੇ ਆ ਅਤੇ ਸਾਨੂੰ ਫਿਰ ਸਾਰਾ ਘਰ ਦੀ ਜ਼ਿੰਮੇਵਾਰੀਆਂ ਅਤੇ ਖੇਤੀ ਦਾ ਕੰਮ ਕਰਨਾ ਪੈਂਦਾ ਜੀ ਵੀ ਅਸੀਂ ਐਂ ਆ ਨਹੀਂ ਵੀ ਜੇ ਕਾਲੇ ਕਾਨੂੰਨ ਉਹ ਵਾਪਸ ਲੈ ਜਾਣ ਤਾਂ ਵੀ ਸਾਰੇ ਕਿਸਾਨ ਆਪੋ ਆਪਣੇ ਘਰਾਂ ਨੂੰ ਪਹੁੰਚ ਜਾਣ ਸਮੱਸਿਆ ਤਾਂ ਜੀ ਆਉਂਦੀ ਵੀ ਇਹ ਵੀ ਖੇਤ ਜਾਣਾ ਆਉਣਾ ਬੱਚਿਆਂ ਨੂੰ ਬਹੁਤ ਮੁਸ਼ਕਲ ਹੈ ਇੰਨੀ ਠੰਡ 'ਚ ਆਪਾਂ ਬਾਹਰ ਨਹੀਂ ਨਿਕਲਦੇ ਅਤੇ ਸਾਨੂੰ ਇਹਨਾਂ ਨੂੰ ਆਪ ਨੂੰ ਜਾਣਾ ਪੈਂਦਾ ਨਾਲ ਫਿਰ ਸਾਨੂੰ ਵੀ ਜਾਣਾ ਪੈਂਦਾ ਊਂ ਸਾਡੇ ਮਨ 'ਚ ਐਂ ਵਹਿਮ ਹੈ ਨਹੀਂ ਵੀ ਸਾਡੀ ਧੀ ਵੀ ਇਹ ਪੱਤੀ ਹੈ ਸਾਡਾ ਇੱਕ ਤਰ੍ਹਾਂ ਦਾ ਵੀ ਮੁੰਡਾ ਬਣ ਕੇ ਕੰਮ ਕਰਦੇ ਸਾਨੂੰ ਪੂਰੀ ਇਹਨਾਂ ਨਿਸ਼ਾ ਉਹਦੇ ਵੱਲੋਂ ਐਂ ਆ ਨਹੀਂ ਵੀ ਇਹ ਵਾਪਸ ਲੈ ਜਾਣ ਜੇ ਉਹ ਵਾਪਸ ਨਾ ਲੈ ਗਏ ਤੇ ਵੀ ਖੇਤੀ ਫਿਰ ਸਾਡੇ ਕੋਲ ਬਾਕੀ ਪੁੱਛੇ ਕੀ ਬਚੂਗਾ ਫਿਰ ਤਾਂ ਕੁਛ ਵੀ ਨਹੀਂ ਕੋਲੇ ਜੇ ਉਹ ਵਾਪਸ ਲੈਣਾ ਤਾਂ ਫਿਲਹਾਲ ਹੁਣ ਉਹ ਦਿਨ ਦੂਰ ਨਹੀਂ ਜਦੋਂ ਇੱਕ ਦਿਨ ਫਤਿਹ ਪੰਜਾਬ ਦੇ ਕਿਸਾਨਾਂ ਦੀ ਝੋਲੀ 'ਚ ਪਏਗੀ ਅਤੇ ਇਤਿਹਾਸ ਬਲਦੀਪ ਕੌਰ ਵਰਗੀਆਂ ਸਿਰੜੀ ਧੀਆਂ ਨੂੰ ਸਦਾ ਯਾਦ ਕਰਦਾ ਰਹੇਗਾ ਕਿ ਜਿਨ੍ਹਾਂ ਨੇ ਕਦੇ ਧਰਨੇ ਤੇ ਗਏ ਬਜ਼ੁਰਗਾਂ ਦੀ ਕੰਮ ਪਿੱਛੇ ਪਿੱਠ ਨਹੀਂ ਲੱਗਣ ਦਿੱਤੀ ਹਕੀਕਤ ਟੀਵੀ ਪੰਜਾਬੀ ਲਈ ਬਠਿੰਡਾ ਤੋਂ ਨਰੇਸ਼ ਸ਼ਰਮਾ ਦੀ ਰਿਪੋਰਟ